अकाल चैनल नू सब्सक्राइब करो, नवी वीडियोस दी नोटिफिकेशन दे लई बेल आइकन नू क्लिक करना ना भूलना। देश विदेशों विच अकाल चैनल देख रहे सारे दर्शकों नू हनवंत सिंह वल्लों फतेह प्रवान होवे जी। वाहिगुरु जी का खालसा, वाहिगुरु जी की फतेह। गुरु की प्यारी साध संगत जी, तुहाडा अपना मनपसंद प्रोग्राम इतिहासक पन्निआं दे रूबरू, बड़ी खुशी हुंदी है जदों तुहाडे वल्लों इस प्रोग्राम नू इन्ने बेहतरीन ढंग नाल देखा जाता, सुनिया जाता है, तो तुहाडे वल्लों मिली हुई फीडबैक सानू होर उत्साहित करदी है इस प्रोग्राम नू असीं बेहतरीन ढंग नाल तुहाडे रूबरू करिए। सो दोस्तों, अज दा फिर प्रोग्राम इतिहासक पन्निआं रूबरू, जो एपीसोड आपां पिछले दौरान शुरू किया, जिहड़ा विशा पिछले एपीसोड च लिता सी, उसे विषय नू अगे तोरांगे, परंतु अज दा साडा विशा है प्राचीन पंथ प्रकाश। जिवें कि तुसीं जानदे हो, पिछले एपीसोड आपां गल कीती सी प्राचीन पंथ प्रकाश दे रचेता सरदार रतन सिंह भंगू जी के मुढ़ले जीवन बारे, किवें उन्होंने विद्या ग्रहण की, उन्हों का नानका परिवार और उन्हों का दादका परिवार किस तरह का उन्होंने परिवार से, जो कि परिवार सिखी सिद्धांतों समर्पित से, गुरु घर समर्पित से। यो कारण से कि सरदार रतन सिंह भंगू के जीवन उपर भी गुरु सिद्धांतों की छाप लगी, तो सरदार रतन सिंह भंगू ने अपना आप निछावर कर दिता जो अपनी कलम के नाल गुरु इतिहास में लिखा गया। वो तथ्य पेश किए कि जिहड़ा अज विद्वान, अज प्रचारक या अज कोई भी इतिहासकार है जो इतिहास में लिखता है, अपनी कलम चलाता है, तो सरदार रतन सिंह भंगू जी का लिखा हुआ प्राचीन पंथ प्रकाश उहदे बिना अज के विद्वान की कलम भी अधूरी जापती है। सो दोस्तों, आओ अज का विषय शुरू करते हैं। मेरे नाल जुड़ चुके हैं साडे धी सत्कारयोग पंथ की बड़ी प्यारी शख्सियत, जिन्हां नूं तुसीं पिछले एपीसोड सुनिया, साडे धी सत्कारयोग सिंह साहब ज्ञानी अजमेर सिंह जी। सिंह साहब, तुहाडा स्वागत जी, फतेह सांझ पाने आ। वाहिगुरु जी का खालसा, वाहिगुरु जी की फतेह। दोस्तों, इत्थे कल मैं होर तुहाडे नाल सांझी करना चाहवांगा, अक्सर जदों असीं इन्हां इतिहासक स्रोतां नूं खोल के तुहाडे रूबरू करदे हां, तां इक मन विच ख्याल आउंदा कि क्यों ना होवे कि असीं इन्हां इतिहासक तत्थां नूं केवल तो केवल उन्हां तक लै के जाइए जिहड़े इतिहासक स्रोतां नूं अपने ज़हन विचों भुला बैठे ने। कईआं दे सवाल वी आउंदे ने कि असीं इन्हां तत्थां नूं, असीं इन्हां स्रोतां नूं वेखणा चाहुंदे हां। सो मेरी हाथ जोड़ के बेनती है, जेकर कोई पढ़ना चाहता है तो अज पंजाब की धरती से श्रोमणी गुरुद्वारा प्रबंधक कमेटी द्वारा स्थापित किए गए एक नहीं अनेक कॉलेज ने, विशेष तौर पर सरकारी अदारों के जेडे कि यूनिवर्सिटिया के पद्धर से चलाए जा रहे हैं, पंजाब यूनिवर्सिटी पटियाला हो गया, या गुरु नानक देव यूनिवर्सिटी अमृतसर हो गया, या पंजाब यूनिवर्सिटी चंडीगढ़ हो गया, जो असं इन्होंने अदारों के इन्होंने यूनिवर्सिटिया के असी लाइब्रेरिया कोखन की गल करते हैं, तो सूँ कितने ना कि इन्होंने लाइब्रेरिया के साडे इतिहासक स्रोत मिल जाते हैं। फिर भी जेकर कि इन्हें इतिहासक स्रोतों पर किसी ने दर्शन दीदारे करने हो, स्क्रीन पर आ रहे फोन नंबर से ईमेल रही सूँ संपर्क कर सकते हो, असी बड़े सोहने ढंग ने तुम उन्होंने इतिहासक स्रोतों के दर्शन करावे। सो आओ आप विषय को अगे तोड़ते हैं। सिंह साहब, पिछले एपीसोड आप गल की सरदार रतन सिंह भंगू बारे, जिन्होंने एक यहोजा इतिहासक तत्थ लिखिया प्राचीन पंथ प्रकाश, जिन्हों के अज हर विद्वान हर इतिहासकार पढ़न तो बिना समर्थ है, अपनी कलम चलाता तो जरूर है, परंतु जब तक अपनी कलम के नाल उन्हां प्राचीन पंथ प्रकाश के कोटेशन ना लिखे तो वो कलम कितने ना कितने अधूरी है। मैं चाहवागा तुसी बतौर लंबे समय तो सिख संगत प्रचार कर रहे हो, गुरमत सिद्धांतों की गल कर रहे हो, सिख इतिहास की गल कर रहे हो, गुरु इतिहास की गल कर रहे हो, तुसी अज प्राचीन पंथ प्रकाश नूं किवें साडे नौजवानों दे साडी संगत दे रूबरू करोगे? प्राचीन पंथ प्रकाश विच आखर है की, ते सरदार रतन सिंह भंगू ने प्राचीन पंथ प्रकाश विच की दसन की कोशिश की है, कि सिद्धांत ने कि गुरमर्यादा है, कि साडा इतिहासक स्रोत है, या दस गुरु साहिबाना का जीवन है, या फिर उन्होंने बाद जिहड़े शहीद मरजीवड़े योध्या ने अपनियां शहादतां दित्तियां गुरु सिद्धांतों तो निछावर करके अपना आप कुरबान किया, उहदे बारे लिखा गया। मैं चाहवागा एक नंबर पन्ने तो लैके अखीर तक जिन्हें भी पन्निया सरदार रतन सिंह भंगू ने प्राचीन पंथ प्रकाश विच लिखा है, उन्होंने किवें साडी संगतां दे रूबरू करोगे? पहली जिहड़ी तुसां ने पुछिया बई इस इतिहासक स्रोत दे विच आपां नूं की पढ़न नूं मिलदा है जी, जदों आपां गल करने गुरु का खालसा जदों सतगुरु जी दे चरणा विच सवेरे शाम अरदास करता है, तीन चार मिनटां दे अंदर लगभग जो पंथ प्रवानित जो अरदास दा एक खरड़ा बनाया गया, जदों आपां गल करने अरदास दे दूसरे पहरे तो जिन्हां वंड छकिया देग चलाई तेग वाही देख के अंडिठ कीता तिना प्यारियां सचारियां दी कमाई दा ध्यान धरके बोलो जी वाहिगुरु, फिर इस तो अगला आएगा तीसरा पैरा जिन्हां सिंघां सिंघनियां ने धर्म हेत सीस दित्ते बंद बंद कटाए खोपरियां लुहाइयां चरखियां ते चढ़े तन आरियां नाल चराए गुरद्वारियां दी सेवा संभाली कुरबानियां कीतियां धर्म नहीं हारिया सिखी
ਕੇਸਾਂ ਸਵਾਸਾਂ ਸੰਗ ਨਿਭਾਈ ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹਨਾਂ ਦੋ ਪਹਿਰਿਆਂ ਦਾ ਜਿੰਨਾ ਸਾਰਾ ਇਹਦੇ ਅੰਦਰ ਆਪਾਂ ਨੂੰ ਵਿਸਥਾਰ ਨਾਲ ਆਪਾਂ ਦਰਸ਼ਨ ਦਿਦਾਰੇ ਕਰਦੇ ਹਾਂ। ਪਹਿਲੇ ਇੱਕ ਮੈਨੂੰ ਇੱਕ ਵਿਦਵਾਨ ਨੇ ਗੱਲ ਜਿਹਨ ਵਿੱਚ ਆਈ, ਡਾਕਟਰ ਹਰੀ ਰਾਮ ਗੁਪਤਾ ਦੀ ਸ਼ਾਇਦ ਉਹਨਾਂ ਨੇ ਗੱਲ ਕਹੀ ਸੀ, ਹਿਸਟਰੀ ਆਫ ਸਿੱਖਿਜ਼ਮ। ਹਾਂਜੀ ਹਾਂਜੀ, ਡਾਕਟਰ ਹਰੀ ਰਾਮ ਗੁਪਤਾ ਉਹੀ, ਉਹਨਾਂ ਨੇ ਇੱਥੇ ਗੱਲ ਕਹੀ ਸੀ। ਕਹਿੰਦੇ ਜਿਸ ਪ੍ਰਕਾਰ ਸਿੱਖਾਂ ਨੇ ਗੁਰੂ ਸਾਹਿਬਾਨ ਜੀਆਂ ਦਾ ਪੀਰੀਅਡ ਦਾ ਇਤਿਹਾਸ ਦਰਸ਼ਨ ਕੀਤੇ ਨੇ, ਪੜ੍ਹੇ ਨੇ, ਕਿਸੇ ਨਾ ਕਿਸੇ ਇਤਿਹਾਸਿਕ ਸਰੋਤ ਤੋਂ ਦਰਸ਼ਨ ਕੀਤੇ ਹੋਣਗੇ ਜਾਂ ਸਿੱਖ ਸਕੋਲਰਾਂ ਨੇ ਲਿਖੇ, ਸਿੱਖ ਇਤਿਹਾਸਕਾਰਾਂ ਨੇ ਲਿਖਿਆ, ਉਪਰੰਤ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਵੀ ਸਮਾਂ ਕੁਝ ਕੁ ਵੀ ਪੜਿਆ, ਪਰ ਜਿਹੜਾ ਵਿਚਕਾਰਲਾ ਸਮਾਂ ਰਹਿ ਜਾਂਦਾ ਹੈ ਗੁਰੂ ਸਾਹਿਬਾਨ ਜੀਆਂ ਦੇ ਸਮੇਂ ਤੋਂ ਬਾਅਦ ਦਾ, ਜਿਹੜਾ ਲਗਭਗ ਜਿਹੜਾ ਸਮਾਂ ਸਿੱਖਾਂ ਦੇ ਘੋੜੀਆਂ ਦੇ ਕਾਠੀਆਂ ਤੇ ਰਿਹਾ, ਆਹ ਜੀ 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 1708 ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਸਨ 1716 ਤੋਂ ਆਪਾਂ ਆਰੰਭ ਕਰ ਲਈ, 1716 ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਰੰਭਤਾ ਤੱਕ ਦਾ ਜਿਹੜਾ ਆਹ ਜਿਹੜਾ ਲਗਭਗ ਸੌ ਸਾਲ ਦਾ ਜਿਹੜਾ ਇਤਿਹਾਸ ਹੈ ਕਿਤੇ ਨਾ ਕਿਤੇ ਇਤਿਹਾਸ ਆਪਣੇ ਤੋਂ ਮਨਫੀ ਰਿਹਾ ਹੈ। ਉਹ ਸੰਗਤ ਦੇ ਅੰਦਰ ਆਪਾਂ ਉਸ ਪ੍ਰਕਾਰ ਨਹੀਂ ਲਿਜਾ ਸਕੇ ਜਾਂ ਦਰਸ਼ਨਦਾਰ ਨਹੀਂ ਕੀਤੇ, ਹਾਲਾਂਕਿ ਲਿਖਿਆ ਤਾਂ ਗਿਆ ਉਹਨਾਂ ਨੂੰ। ਅਤੇ ਭਾਈ ਰਤਨ ਸਿੰਘ ਜੀ ਭੰਗੂ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਉਹਨਾਂ ਸਾਰੇ ਸੁਣ ਸੁਣ ਕੇ ਉਹਨਾਂ ਨੇ ਅੰਕਿਤ ਕੀਤਾ ਇਤਿਹਾਸ, ਅਤੇ ਉਹਨਾਂ ਨੇ ਸੰਗਤ ਦੇ ਅੰਦਰ ਉਹਨਾਂ ਨੇ ਪੇਸ਼ ਕੀਤਾ। ਆਰੰਭਤਾ ਉਹਨਾਂ ਨੇ ਜਿਵੇਂ ਤੁਸੀਂ ਗੱਲ ਕੀਤੀ ਵੀ ਪਹਿਲੇ ਅੰਗ ਤੋਂ ਤੁਸੀਂ ਇਹਦੀ ਆਰੰਭਤਾ ਕਰੋ, ਅਤੇ ਮੈਂ ਤਾਂ ਮਨ ਵਿੱਚ ਸੋਚ ਰਿਹਾ ਸੀਗਾ ਜੇਕਰ ਇਹਦੀ ਸ਼ਾਮ ਦੇ ਵੇਲੇ ਰੋਜ਼ਾਨਾ ਕਥਾ ਕੀਤੀ ਜਾਵੇ, ਲਗਭਗ 6 ਮਹੀਨੇ ਲੱਗਦੇ ਨੇ ਇਹਦੀ ਕਥਾ ਸਾਰੀ ਸੰਪੂਰਨ ਹੋਣ ਵਿੱਚ। ਕਿਆ ਬਾਤ, ਜੇ ਰੋਜ਼ਾਨਾ 1 ਘੰਟਾ ਸ਼ਾਮ ਦੇ ਵੇਲੇ ਪਿਆਰ ਦੇ ਨਾਲ ਆਪਾਂ ਦੀ ਕਥਾ ਆਰੰਭ ਕਰ ਦਈਏ, ਲਗਭਗ 6 ਮਹੀਨਿਆਂ ਦਾ ਸਮਾਂ ਲੱਗੇਗਾ ਉਦਾਹਰਨਾਂ ਦੇ ਨਾਲ ਜਾਂ ਜਿਵੇਂ ਵੀ, ਚਲੋ ਫਿਰ ਵੀ ਆਪਾਂ ਥੋੜ੍ਹੇ ਜਿਹੇ ਸਮੇਂ ਦੇ ਅੰਦਰ ਇਹ ਤੋਂ ਆਪਾਂ ਪੰਛੀ ਝਾਤ ਦੇ ਨਾਲ ਆਪਾਂ ਦਰਸ਼ਨ ਦੀਦਾਰ ਆਪਾਂ ਜ਼ਰੂਰ ਲੱਗ ਸਕੇ ਕਿ ਸਾਡੀ ਆਪਣੀ ਵਿਰਾਸਤ ਹੈ ਕੀ। ਆਰੰਭਤਾ ਉਹਨਾਂ ਨੇ ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਪਿਛਲੇ ਆਪਣੇ ਐਪੀਸੋਡ ਦੇ ਅੰਦਰ ਵੀ, ਆਰੰਭਤਾ ਇਹਨਾਂ ਨੇ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਜੀ, ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਦੇ ਅੰਦਰ, ਅਤੇ ਉਪਰੰਤ ਭਾਈ ਲਹਿਣਾ ਜੀਆਂ ਦੇ ਜੀਵਨ ਦੇ ਬਾਬਤ ਵੀ ਉਹਨਾਂ ਨੇ ਗੱਲ ਕੀਤੀ। 10ਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਅਨੰਦਪੁਰ ਸਾਹਿਬ ਵਸਾਉਣ ਵਾਲਾ ਚੈਪਟਰ, ਅਤੇ ਚਮਕੌਰ ਦੀ ਗੜੀ ਇਤਿਹਾਦਿਕ, ਜਿਸ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਤਲਵੰਡੀ ਸਾਹਿਬ ਹੋ ਜਾਂਦੇ ਨੇ ਜਾਂ ਦੱਖਣ ਵੱਲ ਮਹਾਰਾਜ ਸੱਚੇ ਪਾਤਸ਼ਾਹ ਕੂਚ ਕਰਦੇ ਨੇ, ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੂੰ ਤੋਰਨਾ ਅਤੇ 5 ਤੀਰ ਦੇ ਕੇ ਕਰਕੇ ਤੋਰਨਾ, ਬਾਬਾ ਬੰਦਾ ਸਿੰਘ ਬਹਾਦਰ ਜੀਆਂ ਦਾ ਪੰਜਾਬ ਦੀ ਧਰਤੀ ਵੱਲ ਕੂਚ ਕਰਨਾ, ਹੁਕਮਨਾਮੇ ਲਿਖ ਕੇ ਭੇਜਣੇ, ਉਹ ਜਿਹੜੀਆਂ ਘਟਨਾਵਾਂ ਨੇ। ਔਰ ਇੱਕ ਹੋਰ ਵੀ ਇੱਕ ਜਿਹੜੀ ਇਹਦੇ ਅੰਦਰ ਮੇਨ ਆਪਣਾ ਦਾਸ ਬੇਨਤੀ ਕਰੇ ਵੀ ਕੋਟ ਕੀਤਾ ਆਪਣੇ ਇਤਿਹਾਸਕਾਰਾਂ ਨੇ, ਡਾਕਟਰ ਜੀਤ ਸਿੰਘ ਸੀਤਲ ਸਾਹਿਬ ਹੋਏ ਜਾਂ ਜਿਨ੍ਹਾਂ ਨੇ ਵੀ, ਉਹਨਾਂ ਨੇ ਬੜਾ ਸੋਹਣਾ ਕੋਟ ਕੀਤਾ ਵੀ ਇਹਨਾਂ ਦੀਆਂ ਜਿਹੜੀਆਂ ਵਿੱਚ ਤਰੀਕਾ ਨੇ ਰਤਨ ਸਿੰਘ ਭੰਗੂ ਜੀਆਂ ਨੇ ਜਿਵੇਂ ਜਿਵੇਂ ਉਹਨਾਂ ਨੇ ਅੰਕਿਤ ਕੀਤੀਆਂ, ਜਿਹੜੇ ਮੁਸਲਮਾਨੀ ਰਾਈਟਰ ਨੇ ਉਸ ਵਕਤ ਦੇ ਉਹਨਾਂ ਨਾਲ ਇਨਬਿਨ ਕਿ ਢੁੱਕਦੀਆਂ ਵੀ ਨੇ, ਨਜ਼ਦੀਕ ਢੁੱਕਦੀਆਂ ਨੇ। ਜਦੋਂ ਆਪਾਂ ਉਹਨਾਂ ਘਟਨਾਵਾਂ ਦਾ ਤਰੀਕਾਂ ਦੇ ਬਾਬਤ ਜਾਣਨਾ ਹੋਵੇ ਜਾਂ ਸਰਹੰਦ ਫਤਿਹ ਜਦੋਂ ਕੀਤੀ, ਵਜ਼ੀਰ ਖਾਨ ਨੂੰ ਮਾਰਿਆ ਸਰਹੰਦ ਇਤਿਹਾਦਕ, ਉਹ ਜਿਹੜੀਆਂ ਸੰਨ ਨੇ ਜਾਂ ਸੰਮਤ ਨੇ ਉਹ ਬਹੁਤ ਸੋਹਣੇ ਉਹਨਾਂ ਨੇ ਆਪਾਂ ਨੂੰ ਉੱਥੋਂ ਮਿਲ ਸਕਦੇ ਨੇ। ਥੋੜ੍ਹਾ ਤੁਹਾਨੂੰ ਇੱਥੇ ਰੋਕਾਂਗਾ ਭਾਈ, ਤੁਸੀਂ ਇੱਥੇ ਤਰੀਕਾਂ ਦੀ ਗੱਲ ਕੀਤੀ ਹੈ। ਦੋਸਤੋ, ਅਕਸਰ ਅਸੀਂ ਜਦੋਂ ਆਪਣੇ ਗੁਰਾਂ ਦੇ ਜਾਂ ਸ਼ਹੀਦ ਸਿੰਘਾਂ ਦੇ ਜਾਂ ਮਰਜੀਵੜੇ ਯੋਧਿਆਂ ਦੇ ਅਸੀਂ ਜਦੋਂ ਦਿਹਾੜੇ ਮਨਾਉਂਦੇ ਹਾਂ ਤਾਂ ਸਾਡੇ ਜ਼ਿਹਨ ਵਿੱਚ ਇਹ ਖਿਆਲ ਆਉਂਦਾ ਕਿ ਅਸੀਂ ਕਿਹੜੀ ਤਰੀਕ ਨੂੰ ਮਨਾਈਏ, ਕਿਹੜੀ ਮਿਤੀ ਨੂੰ ਮਨਾਈਏ। ਬੜੇ ਲੰਬੇ ਸਮੇਂ ਤੋਂ ਸਾਡੇ ਪੰਥ ਦੇ ਵਿੱਚ ਇੱਕ ਭੰਬਲ ਪੋਸਾ ਵੀ ਅਸੀਂ ਸ਼ਬਦ ਵਰਤ ਸਕਦੇ ਹਾਂ ਵੀ ਕਿਹੜਾ ਗੁਰਪੁਰਬ ਕਿੰਨੀ ਤਰੀਕ ਨੂੰ, ਕਿਹੜੇ ਸ਼ਹੀਦ ਦਾ ਕਿਹੜਾ ਦਿਨ ਆ ਰਿਹਾ, ਨਾਨਕਸ਼ਾਹੀ ਕੈਲੰਡਰ ਕਿਹੜਾ ਪ੍ਰਵਾਨਿਤ ਹੈ, ਕਿਹੜਾ ਨਹੀਂ ਪ੍ਰਵਾਨਿਤ, ਇਹ ਵੱਖਰਾ ਵਿਸ਼ਾ। ਪਰੰਤੂ ਕਿਤੇ ਨਾ ਕਿਤੇ ਮਿਤੀਆਂ ਦਾ ਬੜਾ ਵੱਡਾ ਇੱਕ ਹੇਰ ਫੇਰ ਸਾਡੇ ਚੱਲ ਰਿਹਾ। ਕੋਈ ਮਨਾ ਰਿਹਾ ਕਿਸੇ ਸਮੇਂ ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਦਿਹਾੜਾ, ਕੋਈ ਕਿਸੇ ਸਮੇਂ ਮਨਾ ਰਿਹਾ। ਭਾਈ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਹਾਲਾਂਕਿ ਮੇਰਾ ਇਸ ਵਿਸ਼ੇ ਨਾਲ ਕੋਈ ਸੰਬੰਧ ਨਹੀਂ, ਆਪਾਂ ਥੋੜ੍ਹਾ ਜਿਹਾ ਵਿਸ਼ੇ ਤੋਂ ਅਸੀਂ ਬਾਹਰ ਗਏ ਹਾਂ, ਪਰੰਤੂ ਗੱਲ ਕਰਨੀ ਬੜੀ ਜ਼ਰੂਰੀ ਸੀਗੀ। ਤੁਸੀਂ ਆਖਿਆ ਕਿ ਗੁਰੂ ਸਾਹਿਬਾਨਾਂ ਦੇ ਜਾਂ ਸ਼ਹੀਦਾਂ ਦੇ ਪੂਰੀ ਮਿਤੀਆਂ ਰਤਨ ਸਿੰਘ ਭੰਗੂ ਜੀ ਨੇ ਕੋਟ ਕੀਤੀਆਂ ਨੇ, ਅਤੇ ਉਹ ਮਿਤੀਆਂ ਉਹ ਤਰੀਕਾਂ ਇਸਲਾਮਿਕ ਜਿਹੜੇ ਸਾਡੇ ਵਿਦਵਾਨ ਨੇ, ਜਿਹੜੇ ਮੁਸਲਮਾਨ ਸਾਡੇ ਵਿਦਵਾਨ ਨੇ ਜਿਨ੍ਹਾਂ ਨੇ ਸਾਡੇ ਸਿੱਖ ਇਤਿਹਾਸ ਲਿਖਿਆ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਮੇਲ ਖਾਂਦੀਆਂ ਨੇ। ਜੇ ਸਾਡੇ ਕੋਲ ਤੱਥ ਮੌਜੂਦ ਹੈ, ਜੇ ਸਾਡੇ ਕੋਲ ਮਿਤੀਆਂ ਮੌਜੂਦ ਨੇ, ਜੇ ਸਾਡੇ ਕੋਲ ਸਮਾਂ ਸੰਨ ਸੰਮਤ ਮੌਜੂਦ ਹੈ, ਪਰੰਤੂ ਫਿਰ ਵੀ ਅੱਜ ਕੌਮ ਦੇ ਵਿੱਚ ਮਿਤੀਆਂ ਨੂੰ ਲੈ ਕੇ, ਸੰਨ ਸੰਮਤ ਨੂੰ ਲੈ ਕੇ, ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਇਹਨਾਂ ਰੌਲਾ ਕਿਉਂ? ਵਿੱਚੋਂ ਮੈਂ ਜਿਹੜੀ ਗੱਲ ਕਰ ਰਿਹਾ ਸੀ, ਤੁਸਾਂ ਨੇ ਵਿੱਚੋਂ ਗੱਲ ਕੋਟ ਵੀ ਕੀਤੀ, ਮੈਂ ਵਿੱਚ ਨਾਲ ਇੱਕ ਸ਼ਬਦ ਵਰਤਿਆ ਸੀ ਲਗਭਗ, ਭਾਈ ਰਤਨ ਸਿੰਘ ਭੰਗੂ ਜੀਆਂ ਨੇ ਜਿਹੜੀ ਕੋਟ ਕੀਤੀਆਂ ਨੇ ਉਹਨਾਂ ਦੇ ਨਾਲ ਮਿਲਦੀਆਂ ਨੇ। ਹੁਣ ਦੂਸਰੀ ਜਿਹੜੀ ਆਪ ਜੀਆਂ ਨੇ ਗੱਲ ਕੀਤੀ
ਸਾਡਾ ਆਪਸ ਦੇ ਅੰਦਰ ਇੰਨਾ ਭੰਬਲ ਭੂਸਾ ਕਿਉਂ, ਖਿੱਚੋ ਤਾਣ ਕਿਉਂ, ਇਹ ਸਾਰੀਆਂ ਗੱਲਾਂ। ਅਤੇ ਮੈਂ ਭਾਈ ਹਨਵੰਤ ਸਿੰਘ ਜੀ, ਵੀਰ ਹਨਵੰਤ ਸਿੰਘ ਜੀ, ਮੈਂ ਇਸ ਗੱਲ ਤੁਹਾਨੂੰ ਮੈਂ ਲੈ ਕੇ ਆਉਣਾ ਸੀ ਵੀ ਜਦੋਂ ਪ੍ਰਾਚੀਨ ਪੰਥ ਪ੍ਰਕਾਸ਼ ਪੜ੍ਹਾਂਗੇ, ਇਸ ਤੋਂ ਵੀ ਵੱਡੇ ਵੱਡੇ ਮੁੱਦੇ ਉਸ ਵਕਤ ਪੰਥ ਵਿੱਚ ਸਨ, ਪਰੰਤੂ ਫਿਰ ਵੀ ਉਹ ਉਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਕਸਾਰਤਾ ਦੇ ਨਾਲ ਉਹ ਤੁਰੇ। ਉਸ ਵਕਤ ਦੀਆਂ ਜਿਹੜੀਆਂ ਸਾਹਮਣੇ ਵੱਡੀਆਂ ਵੱਡੀਆਂ ਚੁਣੌਤੀਆਂ ਆਈਆਂ, ਉਹਨਾਂ ਗੁਰੂ ਕੇ ਸਿੱਖਾਂ ਨੇ ਉਹਨਾਂ ਨੂੰ ਸਰ ਕੀਤੀਆਂ। ਦੂਸਰੀ ਗੱਲ ਆਪਣਾ ਤੁਸੀਂ ਜਿਹੜੀ ਮੈਨੂੰ ਕੀਤੀ ਆਪਸ ਦੇ ਅੰਦਰ ਇੰਨਾ ਵੀ ਕਿਹੜੀ ਤਰੀਕ ਆਪਾਂ ਕਦੋਂ ਮਨਾਈਏ, ਹਾਂ ਇਹਦੇ ਬਾਬਤ ਇੱਕ ਬਹੁਤ ਵੱਡਾ ਜਿਹੜਾ ਰੌਲਾ ਵੀ ਚੱਲ ਰਿਹਾ, ਰੌਲਾ ਸ਼ਬਦ ਆਪਾਂ ਵਰਤ ਸਕਦੇ ਹਾਂ, ਸੰਗਤ ਦੇ ਅੰਦਰ ਵੀ ਕਿਤੇ ਨਾ ਕਿਤੇ ਇਸ ਤਰੀਕੇ ਦੁਬਧਾ ਦੇ ਵਿੱਚ ਸੰਗਤ ਦੁਬਧਾ ਦੇ ਅੰਦਰ ਬਹੁਤ ਵੱਡੀ ਇੱਕ ਦੁਬਧਾ ਪੈਦਾ ਹੋ ਜਾਂਦੀ। ਮੈਂ ਤੁਹਾਨੂੰ ਸਵਾਲ ਤਾਂ ਕੀਤਾ, ਤੁਸੀਂ ਬਤੌਰ ਪ੍ਰਚਾਰਕ ਵੀ ਹੋ, ਖੋਜੀ ਵੀ ਹੋ, ਵਿਦਵਾਨ ਵੀ ਹੋ, ਸੰਗਤ ਨਾਲ ਤੁਹਾਡਾ ਡਾਇਰੈਕਟ ਰਾਬਤਾ ਹੈਗਾ, ਕਿਤੇ ਨਾ ਕਿ ਤੁਹਾਨੂੰ ਇਹਨਾਂ ਮੁਸ਼ਕਲਾਂ 'ਚ ਲੰਘਣਾ ਪੈਂਦਾ ਹੋਵੇਗਾ। ਜੀ ਜੀ, ਹੁਣ ਇਹ ਵੀ ਤੁਹਾਡੀ ਬੜੀ ਸੁੰਦਰ ਤੁਸੀਂ ਨੇ ਗੱਲ ਕੀਤੀ, ਅਤੇ ਅਕਸਰ ਆਪਾਂ ਜਦੋਂ ਹੁਣ ਪਿੱਛੇ ਚਲੋ ਜੇ ਤੁਸੀਂ ਗੱਲ ਸ਼ੁਰੂ ਕਰ ਹੀ ਲਈ, ਬੇਸ਼ੱਕ ਇਸ ਸਬਜੈਕਟ ਦੇ ਨਾਲ ਇਹਦਾ ਕੋਈ ਮੈਟਰ ਨਹੀਂ, ਪਰੰਤੂ ਫਿਰ ਵੀ ਚਲੋ ਚੱਲਦੇ ਸੀ ਨੇ ਗੱਲ ਆਪਣੇ ਆਈ ਗਈ। ਹੁਣ ਇੱਕ ਆਪਾਂ ਛੋਟੀ ਜਿਹੀ ਗੱਲ ਕਰੀਏ, ਪਿੱਛੇ ਜੂਨ 84 ਆਪਾਂ ਮਨਾਉਂਦੇ ਹਾਂ ਜੀ, ਆਪਾਂ ਕਹਿੰਦੇ ਹਾਂ ਵੀ ਇੰਡੀਅਨ ਆਰਮੀ ਨੇ ਅਟੈਕ ਉਦੋਂ ਕੀਤਾ ਜਦੋਂ ਪੰਜਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਸੀ, ਉਸ ਵਕਤ ਉਹਨਾਂ ਨੇ ਅਟੈਕ ਕੀਤਾ। ਚਲੋ ਇਹ ਗੱਲ ਉਹਨਾਂ ਦੀ ਠੀਕ। ਹੁਣ ਇਸ ਸਾਲ ਆਪਾਂ ਸ਼ਹੀਦ ਆਪਣਾ ਜੂਨ 84 ਮਨਾ ਰਹੇ ਹਾਂ, ਤੀਸਰਾ ਘੱਲੂਘਾਰਾ ਮਨਾ ਰਹੇ ਹਾਂ 4-6 ਜੂਨ ਦਾ, ਅਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ 16-18 ਜਾਂ 15-17 ਇਹਦੇ ਇਰਦ ਗਿਰਦ ਆਪਾਂ ਇਸ ਜੂਨ ਦਾ, ਉਹ ਤਰੀਕ ਤਾਂ ਉੱਥੇ ਰਹਿ ਗਈ, ਹੁਣ ਉਹ 10 ਦਿਨ ਜਾਂ 12 ਦਿਨ ਦਾ ਉੱਥੇ ਵਕਫ ਫਰਕ ਪੈ ਗਿਆ। ਇਸੇ ਤਰੀਕੇ ਦੇ ਨਾਲ ਇਸ ਵਾਰ ਵੀ ਇੱਦਾਂ ਹੀ ਬਣਿਆ। ਬਿਲਕੁਲ ਜੀ, ਇਸ ਵਾਰ ਵੀ ਸ਼ਾਇਦ ਮੈਂ ਇੱਕ ਚਲੋ ਨਾਲੇ ਵੀ ਘਟਨਾਵਾਂ ਬੜੇ ਉਹ ਚਰਚਾ ਦਾ ਵਿਸ਼ਾ ਵੀ ਬਣ ਗਈ ਸੀ ਇਹਦੇ ਵਿੱਚ ਨੈੱਟ 'ਤੇ, ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਸ ਵਕਤ ਗੁਰਗੱਦੀ ਦਿਵਸ ਦਾ ਕੈਲੰਡਰ ਦੇ ਅੰਦਰ ਹੋਰ ਛਪਿਆ ਮਨਾਉਣਾ, ਬਾਅਦ ਵਿੱਚ ਹੋਰ ਪਿਆ ਵੀ ਇਹ ਤਾਂ ਤਰੀਕ ਹੀ ਬੜਾ ਆਪਸ ਦੇ ਅੰਦਰ ਬੜਾ ਲੰਮਾ ਫਰਕ ਪੈ ਗਿਆ, ਕਿਉਂਕਿ ਅਕਸਰ ਪੜ੍ਹਿਆ ਜਾਂਦਾ ਮਹਾਰਾਜ ਜੀ ਦੀ ਸ਼ਹਾਦਤ ਤੋਂ ਲਗਭਗ 11 ਦਿਨ ਦਾ ਫਰਕ ਹੁੰਦਾ ਹੈ ਸਤਿਗੁਰੂ ਜੀ ਦੀ ਸ਼ਹਾਦਤ ਦਾ ਅਤੇ ਧੰਨ ਗੁਰਤਾ ਗੱਦੀ ਦਾ, ਵੀ 11 ਕੁ ਦਿਨ ਲਗਭਗ ਉਹਨਾਂ ਨੇ ਪਹਿਲਾਂ ਜਿੰਨੀ ਗੁਰਤਾ ਗੱਦੀ ਦੀ ਰਸਮ ਸੀ ਉਹ ਸਾਰੀ ਨਿਭਾਈ, ਤੋਂ ਬਾਅਦ 11 ਕੁ ਦਿਨਾਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਹੈ ਲਾਹੌਰ ਦੀ ਧਰਤੀ 'ਤੇ। ਅਤੇ ਉਹ ਜਿੰਨੀਆਂ ਵੀ ਘਟਨਾਵਾਂ ਨੇ, ਕੋਈ ਵੀ ਐਸੀ ਘਟਨਾ ਨਹੀਂ ਜਾਂ ਕੋਈ ਵੀ ਇੱਦਾਂ ਵੱਡਾ ਪੰਥਕ ਮੁੱਦਾ ਨਹੀਂ ਵੀ ਹਾਂ ਆਪਣੇ ਤੋਂ ਆਪਾਂ ਬੈਠ ਕੇ ਉਹਨੂੰ ਹੱਲ ਨਹੀਂ ਜਿਹੜਾ ਨਹੀਂ ਕਰ ਸਕਦੇ, ਐਸੀ ਗੱਲ ਨਹੀਂ। ਆਪਣੇ ਕਿਤੇ ਨਾ ਕਿਤੇ ਜਿਹੜੀ ਅੰਦਰ ਦੀ ਛੱਡ ਕੇ, ਅਤੇ ਬੇਸ਼ੱਕ ਆਪਾਂ ਪੜ੍ਹਦੇ ਸਾਰੇ ਹਾਂ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲਿਵਲਾਏ, ਪੜ੍ਹਿਆ ਤਾਂ ਬਹੁਤ ਗਿਆ, ਪਰੰਤੂ ਭਾਈ ਹਨਵੰਤ ਸਿੰਘ ਜਿੱਥੋਂ ਤੱਕ ਇਹਨੂੰ ਆਪਾਂ ਅਮਲੀ ਜਾਮਾ ਪ੍ਰੈਕਟੀਕਲ ਇੰਪਲੀਮੈਂਟ ਨਹੀਂ ਨਾ ਕਰਾਂਗੇ ਕਿਤੇ ਨਾ, ਅਤੇ ਉਦੋਂ ਤੱਕ ਮੈਂ ਤੁਹਾਨੂੰ ਸਵਾਲ ਰੰਗ ਨਹੀਂ ਭਾਈ ਸਾਹਿਬ, ਕਿਉਂਕਿ ਜਦੋਂ ਅਸੀਂ ਇਤਿਹਾਸ ਦੇ ਤੱਥਾਂ ਨੂੰ ਉਜਾਗਰ ਕਰਦੇ ਹਾਂ ਸੰਗਤ ਦੇ ਸਾਹਮਣੇ, ਕਿਉਂਕਿ ਤੁਸੀਂ ਵੀ ਖੋਜੀ ਹੋ, ਜਦੋਂ ਅਸੀਂ ਮਿਸਲਾਂ ਦੀ ਗੱਲ ਕਰਦੇ ਹਾਂ ਮਿਸਲਾਂ ਦਾ ਆਪਸ ਵਿੱਚ ਖਿੱਚੋ ਤੁਹਾਨੂੰ ਬਹੁਤ ਜ਼ਿਆਦਾ ਸੀ, ਪਰੰਤੂ ਜਦੋਂ ਕਿਤੇ ਪੰਥ 'ਤੇ ਭੀੜ ਪੈਂਦੀ ਸੀ ਤਾਂ ਮਿਸਲਾਂ ਇੱਕ ਹੋ ਜਾਂਦੀਆਂ ਸਨ, ਹੋਵੇ ਇਕੱਤਰ ਮਿਲੋ ਮੇਰੇ ਭਾਈ ਵਾਲਾ ਸਿਧਾਂਤ ਪ੍ਰਚਲਨ ਕਰਦੀਆਂ ਸਨ। ਅੱਜ ਵੀ ਪੰਥ ਵਿੱਚ ਖਿੱਚੋ ਤਾਣ ਹੈ, ਪਰੰਤੂ ਜਦੋਂ ਪੰਥ 'ਤੇ ਬਾਅਦ ਹੀ ਹਮਲਾ ਹੁੰਦਾ ਅਤੇ ਸਾਡੀਆਂ ਜਿਹੜੀਆਂ ਪੰਥ ਦੀਆਂ ਇਕਣੀਆਂ ਨੇ ਇੱਕ ਜਥੇਬੰਦੀਆਂ ਨੇ ਇੱਕ ਨਹੀਂ ਹੋ ਰਹੀਆਂ ਹੈਗੀਆਂ, ਕਿਤੇ ਨਾ ਕਿਤੇ ਸਾਨੂੰ ਜੇ ਸੋਚਣਾ ਪਵੇਗਾ। ਖੈਰ ਆਪਾਂ ਆਪਣੇ ਵਿਸ਼ੇ ਵੱਲ ਆਈਏ, ਤੁਸੀਂ ਬੜੇ ਸੋਹਣੇ ਢੰਗ ਨਾਲ ਅੱਜ ਸਾਨੂੰ ਇੱਕ ਉਹ ਹਲੂਣਾ ਵੀ ਦਿੱਤਾ ਕਿ ਕਿਤੇ ਨਾ ਕਿਤੇ ਅੱਜ ਪੰਥ ਨੂੰ ਲੋੜ ਹੈ ਇੱਕ ਹੋਣ ਦੀ, ਅਤੇ ਸਾਨੂੰ ਉਹਨਾਂ ਤਿਥੀਆਂ ਨੂੰ ਆਧਾਰਿਤ ਕਰਨੀ ਜਿੱਥੇ ਅਸੀਂ ਆਪਣੇ ਸਾਰੇ ਇਤਿਹਾਸਿਕ ਦਿਹਾੜੇ ਮਨਾ ਸਕੀਏ। ਹੁਣ ਗੁਰੂ ਕੀ ਪੈਰੀ ਸਤਸੰਗ ਜੀ ਆਪਣੇ ਅਹਿਮ ਵਿਸ਼ੇ ਵੱਲ ਚੱਲੀਏ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਵੱਲ। ਭਾਈ ਸਾਹਿਬ, ਜੇਕਰ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿਸ਼ੇ ਦੀ ਗੱਲ ਕੀਤੀ ਜਾਵੇ, ਤੁਸੀਂ ਆਖਿਆ ਕਿ ਇਸ ਵਿੱਚ ਗੁਰੂ ਸਾਹਿਬ ਨਾਨਕ ਸਾਹਿਬ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਅਰੰਭਤਾ ਦੀ ਗੱਲ ਕੀਤੀ ਗਈ ਹੈ, ਬਕਾਇਦਾ ਸੰਬੰਧ ਲਿਖੇ ਗਏ ਨੇ। ਕੁਝ ਘਟਨਾਵਾਂ ਗੁਰੂ ਕਾਲ ਵਿੱਚ ਹੋਈਆਂ, ਕੁਝ ਘਟਨਾਵਾਂ ਸਿੱਖ ਜਗਤ ਵਿੱਚ ਹੋਈਆਂ। 100-125 ਸਾਲ ਸਾਡਾ ਘੋੜਿਆਂ ਦੀਆਂ ਕਾਠੀਆਂ 'ਤੇ ਰਿਹਾ, ਕੋਈ ਮੁਸ਼ਕਲਾਂ ਵੀ ਆਈਆਂ ਹੋਣੀਆਂ ਭਾਈ ਰਤਨ ਸਿੰਘ ਭੰਗੂ ਲਿਖਣ ਵਾਸਤੇ, ਇਹ ਕਿਵੇਂ ਮੈਚ ਕੀਤਾ ਜਾਵੇ ਕਿ ਆਹ ਮਿਤੀ ਸਹੀ ਹੈ ਜਾਂ ਆਹ ਮਿਤੀ ਸਹੀ ਹੈ ਜਾਂ ਆਹ ਘਟਨਾ ਬਿਲਕੁਲ ਸਿਧਾਂਤਾਂ ਦੇ ਅਨੁਸਾਰ ਹੈ, ਕਿਤੇ ਨਾ ਕਿਤੇ ਸਿਧਾਂਤਕ ਵੀ ਹੈ ਨਹੀਂ? ਇਹਦੇ ਵਿੱਚ ਵੀ ਆਪਾਂ ਜਦੋਂ ਅੱਜ ਵੀ ਪੜ੍ਹਦੇ ਹਾਂ ਭਾਈ ਰਤਨ ਸਿੰਘ ਭੰਗੂ, ਇੱਕਾ ਦੁੱਕਾ ਤਰੀਕਾਂ ਐਸੀਆਂ ਵੀ ਨੇ ਵੀ ਜਿਹੜੀਆਂ ਮੇਲ ਨਹੀਂ ਵੀ ਖਾਂਦੀਆਂ, ਅਤੇ ਭਾਈ ਰਤਨ ਸਿੰਘ ਭੰਗੂ ਜੀਆਂ ਨੇ, ਹੁਣ ਮੰਨ ਲਓ ਆਪਣੇ ਕੋਲ ਇੱਥੇ ਕੋਈ ਘਟਨਾ ਵਾਪਰੀ, ਆਪਾਂ ਅੱਜ ਉਹ ਘਟਨਾ ਲਿਖਣ ਵਾਸਤੇ ਜਾਂਦੇ ਹਾਂ ਕਿਸੇ ਵੀ ਥਾਂ 'ਤੇ, ਆਪਾਂ ਉਸ ਪੁੱਛਣ ਵਾਸਤੇ ਗਏ, ਅੱਗੇ ਵੀ ਹੋ ਸਕਦਾ ਲੋਕਾਂ ਦੇ ਕੱਲ੍ਹ ਕੋਈ ਕੱਲ੍ਹ ਘਟਨਾ ਵਾਪਰੀ ਅਤੇ ਉਹਦੇ ਵਿੱਚ ਵੀ ਲੋਕਾਂ ਦੇ ਵੱਖਰੇ ਵੱਖਰੇ ਰਾਏ ਹੋ ਸਕਦੇ ਨੇ। ਭਾਈ ਰਤਨ ਸਿੰਘ ਭੰਗੂ ਦੇ ਕੋਲ ਕੋਈ ਐਸਾ ਸੋਰਸ ਤਾਂ ਸੀ ਨਹੀਂ ਵੀ ਜਿੱਥੋਂ ਉਹਨਾਂ ਨੇ ਇੰਨ ਬਿੰਨ ਕਾਪੀ ਕੀਤੀ ਹੋਵੇਗੀ। ਭਾਈ ਰਤਨ ਸਿੰਘ ਭੰਗੂ ਜਦੋਂ ਸੰਗਤ ਦੇ ਅੰਦਰ ਗਏ ਹੋਣਗੇ ਜਾਂ ਸਾਰੀਆਂ ਮੁੱਖ ਘਟਨਾਵਾਂ ਨੇ ਉਹਨਾਂ ਦੀਆਂ ਤਾਂ, ਅਤੇ ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਸ਼ਬਦ ਜਿਹੜਾ ਲਗਭਗ ਵਰਤਿਆ ਵੀ ਹਾਂ ਜੋ ਉਹਨਾਂ ਨੇ ਲਿਖਿਆ ਕਿਵੇਂ ਨਾ ਕਿਵੇਂ ਆਪਾਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ,
ਠੀਕ ਆਪਾਂ ਉਹਨਾਂ ਨੂੰ ਕਰ ਸਕਦੇ ਹਾਂ ਅਤੇ ਜਿਹੜੀਆਂ ਵੀ ਉਹ ਅੱਜ ਵੀ ਜਾਂ ਮੁਸ਼ਕਲਾਂ ਨੇ ਜਾਂ ਜੋ ਵੀ ਸਾਹਮਣੇ ਆਉਂਦੀਆਂ ਨੇ ਉਹਨਾਂ ਨਾਲ ਹੱਲ ਹੋ ਸਕਦਾ ਹੈ। ਅਤੇ ਦੂਸਰਾ ਭਾਈ ਰਤਨ ਸਿੰਘ ਪੰਗੂ ਜੀਆਂ ਨੇ ਜਦੋਂ ਇਹਨੂੰ ਲਿਖਣਾ ਆਰੰਭ ਕੀਤਾ ਹੋਵੇਗਾ ਜਾਂ ਕਿਉਂਕਿ ਭਾਈ ਰਤਨ ਸਿੰਘ ਪੰਗੂ ਜੀਆਂ ਦਾ ਜਨਮ ਤਾਂ 1782 ਤੋਂ ਜੋ 18ਵੀਂ ਸਦੀ ਦਾ 8ਵੇਂ ਦਹਾਕੇ ਦੇ ਅੰਦਰ ਭਾਈ ਰਤਨ ਸਿੰਘ ਪੰਗੂ ਜੀਆਂ ਦਾ ਜਨਮ ਹੁੰਦਾ ਪਿਆ, ਉਸ ਤੋਂ 60-70 ਸਾਲ ਪਹਿਲਾਂ ਦੀਆਂ ਘਟਨਾਵਾਂ ਹਨ ਸਾਰੀਆਂ। ਬਿਲਕੁਲ ਜੀ, ਭਾਈ ਜੀਆਂ ਦੇ ਜਨਮ ਤੋਂ ਰਤਨ ਸਿੰਘ ਜੀ 60-70 ਸਾਲ ਦੀਆਂ ਪਹਿਲਾਂ ਘਟਨਾਵਾਂ ਨੇ। ਹੁਣ ਮੰਨ ਲਓ ਅੱਜ ਇੱਥੇ, ਫਿਰ ਮੈਂ ਆਪਣੇ ਇਸ ਸਬਜੈਕਟ ਤੋਂ ਬਾਹਰ ਹਾਂ, ਅੱਜ 2018 ਹੈ, ਕੋਈ ਆਪਾਂ ਨੂੰ ਕਹੇ ਇੰਡੀਪੈਂਡੈਂਸ ਡੇ ਜਾਂ ਆਜ਼ਾਦੀ ਦੇ, ਤੁਸੀਂ ਭਾਈ ਸਾਹਿਬ ਕੁਛ ਨਾ ਕੁਛ ਤੁਸੀਂ ਅੰਕਿਤ ਕਰੋ, ਕਿੰਨੇ ਵੱਖਰੇ ਵੱਖਰੇ ਵਿਚਾਰ ਨੇ ਪੰਜਾਬੀ ਸੂਬੇ ਦੇ ਸੰਬੰਧੀ। ਆਪਾਂ ਕੋਈ, ਹਾਲਾਂਕਿ ਅੱਜ ਤਾਂ ਆਪਣੇ ਕੋਲ ਸਾਰਾ ਸੋਮੇ ਸਾਰੇ ਮੌਜੂਦ ਨੇ, ਆਪਣੇ ਕੋਲ ਬੜੇ ਸੋਰਸ ਬੜੇ ਮੌਜੂਦ ਨੇ, ਸੁੱਖ ਸਹੂਲਤ ਅਤੇ ਹਰ ਤਰ੍ਹਾਂ ਦੀ ਸੁੱਖ ਸਹੂਲਤ, ਅਤੇ ਅੱਜ ਵੀ ਤਰੀਕਾਂ ਪਿਛਲੇ 60-70 ਸਾਲਾਂ ਦੀਆਂ ਤਰੀਕਾਂ ਵੀ ਨਹੀਂ, ਨੇੜੇ ਤੇੜੇ ਲੱਗਦੀਆਂ ਹੋਣਗੀਆਂ, ਜਾਂ ਵਿਚਾਰ ਨਹੀਂ ਰਲਦੇ ਹੋਣੇ। ਉਹਨੇ ਆਖਿਆ ਨਹੀਂ ਉਹ ਫਲਾਣੇ ਦੀ ਗਲਤੀ ਸੀ, ਪੰਜਾਬੀ ਸੂਬੇ ਮੋਰਚੇ 'ਚ ਫਲਾਣੇ ਦੀ ਗਲਤੀ ਸੀ, ਇਹ ਇੱਦਾਂ ਨਹੀਂ ਇੱਦਾਂ। ਅੱਜ ਵੀ ਉਹ ਵਿਚਾਰ ਤਾਂ ਹਰ ਇੱਕ ਦੇ ਆਪਣੀ ਆਪਣੀ ਦ੍ਰਿਸ਼ਟੀ ਹੈ। ਜਿਵੇਂ ਅਕਸਰ ਦੋਸਤੋ ਇਤਿਹਾਸਿਕ ਸਰੋਤਾਂ ਨੂੰ ਦੇਖਦੇ, ਜਿਵੇਂ ਗੁਰਪ੍ਰਤਾਪ ਸੁਰਗ੍ਰੰਥ ਦੀ ਗੱਲ ਕੀਤੀ ਜਾਵੇ, ਉਹਦੇ 'ਚ ਬਕਾਇਦਾ ਗੁਰੂ ਸਾਹਿਬਾਨਾਂ ਦਾ ਜੀਵਨ, ਗੁਰੂ ਸਾਹਿਬਾਨਾਂ ਦੇ ਇਹ ਵਿੱਦਿਆ ਦਾ ਢੰਗ, ਗੁਰੂ ਸਾਹਿਬਾਨਾਂ ਦੁਆਰਾ ਕੀਤੇ ਗਏ ਸਿੱਖੀ ਨੂੰ ਪ੍ਰਫੁੱਲਿਤ ਕਰਨ ਵਾਸਤੇ ਕਾਰਜ, ਇੱਕ ਇੱਕ ਪੱਖ ਨੂੰ ਉਜਾਗਰ ਕੀਤਾ ਗਿਆ। ਕੋਈ ਇਸ ਪ੍ਰਾਚੀਨ ਪੰਥ ਪ੍ਰਕਾਸ਼ ਦੇ ਕੋਈ ਵਿਸ਼ਾ ਵਸਤੂ ਹੈ ਜਿਸ 'ਤੇ ਜ਼ਿਆਦਾ ਫੋਕਸ ਕੀਤਾ ਹੋਵੇ ਰਤਨ ਸਿੰਘ? ਇੱਕ ਇਹਦੇ 'ਚ ਬੜੀ ਪਿਆਰੀ ਜਿਹੜੀ ਗੱਲ ਆਉਂਦੀ, ਵਾਰ ਵਾਰ ਭਾਈ ਜੀ ਇੱਕ ਗੱਲ ਲਿਖਦੇ ਨੇ, ਕਹਿੰਦੇ ਜੇ ਮੈਂ ਵਿਸਥਾਰ ਕਰਨ ਲੱਗ ਜਾਵਾਂ ਗ੍ਰੰਥ ਦਾ ਆਕਾਰ ਬਹੁਤ ਵੱਧ ਜਾਏਗਾ। ਇੱਕ ਵਾਰੀ ਨਹੀਂ ਇਹਨਾਂ ਨੇ ਗੱਲ ਕਹੀ, ਅਤੇ ਕਈ ਥਾਵਾਂ 'ਤੇ ਵਾਰ ਵਾਰ ਗੱਲ ਕਰਦੇ ਨੇ, ਕਹਿੰਦੇ ਜੇ ਮੈਂ ਸਾਰੀਆਂ ਗੱਲਾਂ ਵਿਸਥਾਰ ਨਾਲ ਲਿਖਣੀ ਚਾਹਵਾਂ ਤਾਂ ਮੈਨੂੰ ਗ੍ਰੰਥ ਦਾ ਆਕਾਰ ਇਹਦਾ ਬਹੁਤ ਜ਼ਿਆਦਾ ਲੱਗੇ ਜਾਏਗਾ। ਤੁਸੀਂ ਗੱਲ ਕੀਤੀ ਕਵੀ ਜੀਆਂ ਦੀ, ਕਵੀ ਸੰਤੋਖ ਸਿੰਘ ਜੀਆਂ ਦੀ, ਹਾਂ ਉਹਦੇ ਅੰਦਰ ਉਹਨਾਂ ਨੇ ਬਕਾਇਦਾ ਬੜੇ ਪਿਆਰ ਦੇ ਨਾਲ ਇਕੱਲੇ ਸੱਤ, ਹਾਂ ਉਹਨਾਂ ਦਾ ਜਿਹੜਾ ਇੱਕ ਜਿਹਨੂੰ ਕਹਿੰਦੇ ਨੇ ਲਿਖਣੀ ਦਾ ਗੁਣ, ਜਿਹੜਾ ਵੇਦ ਵਿਆਸ ਰਿਸ਼ੀ ਵਾਲਾ, ਕਿਤੇ ਤਾਂ ਉਹਨੂੰ ਆਪਣੀ ਜਿਹੜੀ ਲਿਖਣੀ ਉਹਨੂੰ ਫਲਾਉਣਾ, ਉਹਨੂੰ ਗੱਲ ਕਰਨੀ, ਜੇ ਸਤਿਗੁਰੂ ਜੀਆਂ ਦੇ ਬਾਬਤ ਕਵੀ ਜੀ ਗੱਲ ਕਰਨ ਲੱਗੇ, ਸਤਿਗੁਰੂ ਜੀਆਂ ਦੀ ਉਪਮਾ ਕਰੀ ਗਏ, ਜੇ ਸਤਿਗੁਰੂ ਜੀਆਂ ਦੇ ਮੱਝੀਆਂ ਚਾਰਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਸ਼ੂਆਂ ਦੀ ਜੇ ਗੱਲ ਉਹਨਾਂ ਨੇ ਕਰਨੀ ਸ਼ੁਰੂ ਕੀਤੀ, ਉਹਨਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੱਥੋਂ ਮੱਝਾਂ ਚਾਰਦੀਆਂ, ਉਹਨਾਂ ਦੀ ਉਪਮਾ ਨਿਖਾਰਦੇ ਕਵੀ ਸੰਤੋਖ ਸਿੰਘ, ਬੜੀ ਡਿਟੇਲ 'ਚ ਜਾ ਕੇ ਬੜੀ ਡਿਟੇਲ ਦੇ ਨਾਲ ਉਹਨਾਂ ਨੇ ਗੱਲ ਕੀਤੀ। ਇਦਾਂ ਪੰਥ ਪ੍ਰਕਾਸ਼ ਦਾ ਵੀ ਕਿਤੇ ਕੋਈ ਵਿਸ਼ਾ ਹੈ ਵਸਤੂ, ਜੇ ਤਾਂ ਪਤਾ ਲੱਗੇ ਕਿ ਜਿਵੇਂ ਕਿ ਰਤਨ ਸਿੰਘ ਪੰਗੂ ਜੋ ਗੱਲ ਕਹਿਣਾ ਚਾਹੁੰਦੇ ਨੇ ਆਈਸਲੈਂਡ ਵਿੱਚ ਗੱਲ ਹੈ ਸਰ, ਭਾਈ ਰਤਨ ਸਿੰਘ ਪੰਗੂ ਜੀਆਂ ਦੇ, ਹਾਂ ਇਹ ਵੀ ਉਹਨਾਂ ਦੇ ਅੰਦਰ ਜਿਵੇਂ ਜਿਵੇਂ ਜਦੋਂ ਆਰੰਭ ਤੋਂ ਆਪਾਂ ਪੜ੍ਹਦੇ ਹਾਂ, ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਖਾਲਸੇ ਦੀ ਉਤਪੱਤੀ ਕਿਵੇਂ ਹੋਈ, ਖਾਲਸੇ ਦੀ ਉਤਪੱਤੀ ਤਾਂ ਉਹਨਾਂ ਨੇ ਆਰੰਭ ਵਿੱਚ ਕੀਤੀ, ਜਿਹੜੀ ਬਾਅਦ ਵਿੱਚ ਮੁਸ਼ਕਲਾਂ ਉਹਨਾਂ ਨੂੰ ਸਾਹਮਣੇ ਆਈਆਂ ਉਹਨਾਂ ਦੇ, ਜਾਂ ਜਿਵੇਂ ਜਿਵੇਂ ਸਾਖੀਆਂ ਚੱਲੀਆਂ, ਸ਼ਹੀਦਾਂ ਦੀਆਂ ਸਾਖੀਆਂ ਚੱਲੀਆਂ, ਉਹ ਬਕਾਇਦਾ ਲਿਖਦੇ ਜਾਂਦੇ ਨੇ। ਅਤੇ ਇਸ ਪ੍ਰਕਾਰ ਭਾਈ ਰਤਨ ਸਿੰਘ ਪੰਗੂ ਨੇ ਆਪਣੇ ਇਸ ਗ੍ਰੰਥ ਨੂੰ, ਹਾਂ ਜ਼ਿਆਦਾ ਵਿਸਥਾਰ, ਫਿਰ ਵੀ 30-33 ਸਾਲ ਦਾ ਸਮਾਂ ਬਹੁਤ ਇੱਕ ਲੰਮਾ ਸਮਾਂ ਉਹਨਾਂ ਨੇ ਇਹਦੇ ਉੱਪਰ ਆਪਣਾ ਲਾਇਆ, ਲੋਕਾਂ ਤੋਂ, ਸੰਗਤਾਂ ਤੋਂ ਪੁੱਛ ਕੇ, ਵਿਚਰ ਕਰਕੇ, ਬਜ਼ੁਰਗਾਂ ਤੋਂ ਉਹਨਾਂ ਨੇ ਸਾਰਾ ਇਸ ਪ੍ਰਕਾਰ ਉਹਨਾਂ ਨੇ ਅੰਕਿਤ ਕੀਤਾ। ਅਤੇ ਜ਼ਿਆਦਾ ਜਿਹੜਾ ਫੋਕਸ ਜਿਹੜਾ ਉਹਨਾਂ ਦਾ ਰਿਹਾ, ਜਿਹੜੀ ਤੁਸੀਂ ਇਹਨਾਂ ਗੱਲ ਕੀਤੀ ਵੀ ਹਾਂ ਕੋਈ ਇੱਕ ਪੰਕਤੀ ਦੇ ਅੰਦਰ, ਪੰਕਤੀ ਦੇ ਅੰਦਰ ਉਹਨਾਂ ਦੀ ਜਿਹੜੀ ਮੇਨ ਰਹੀ ਵੀ ਜਿਹੜਾ ਖਾਲਸੇ ਦਾ ਰਾਜ ਸੀ ਮਿਲਿਆ ਕਿਵੇਂ, ਖਾਲਸਾ ਰਾਜ ਉਹਨਾਂ ਨੂੰ ਮਿਲਿਆ ਕਿਵੇਂ, ਇੱਦਾਂ ਨਹੀਂ ਵੀ ਹਾਂ ਵੀ ਇਹ ਕੋਈ ਇਸ ਪ੍ਰਕਾਰ ਹੰਨੇ ਉਹਨਾਂ ਨੇ ਜਿਵੇਂ ਪ੍ਰਕਾਰ ਉਹਨਾਂ ਨੇ ਆਪਣਾ ਲਈ ਸਰਦਾਰੀ, ਹੰਨੇ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਉਹਨਾਂ ਦਾ ਖਾਣਾ ਵੀ, ਨਾਦਰ ਸ਼ਾਹ ਨੇ ਵੀ ਖਾਨੂੰ ਨੂੰ ਪੁੱਛਿਆ ਸੀ ਉਹਨਾਂ ਦੇ ਵਿੱਚ ਜ਼ਿਕਰ ਆ ਵੀ ਹਾਂ ਦੱਸ ਤਾਂ ਸਹੀ ਇਹ ਕੌਣ ਲੋਕ ਕੌਣ ਨੇ, ਮੈਨੂੰ ਬਹੁਤ ਪਰੇਸ਼ਾਨ ਕਰਦੇ ਨੇ, ਭਾਈ ਜੀਆਂ ਨੇ ਵੀ ਇਹਦਾ ਜ਼ਿਕਰ ਕੀਤਾ। ਅਤੇ ਉਹਦੇ ਅੰਦਰ ਉਹਨਾਂ ਨੇ ਸਾਰਾ ਕਵੀ ਭਾਈ ਰਤਨ ਸਿੰਘ ਪੰਗੂ ਜੀਆਂ ਨੇ ਜ਼ਿਕਰ ਵੀ ਉਹਦਾ ਕੀਤਾ ਵੀ ਇਹ ਤਾਂ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਉਜਾੜਿਆ ਕਿਵੇਂ ਜਾਏਗਾ ਜਾਂ ਇਹਨਾਂ ਨੂੰ ਖਤਮ ਅਸੀਂ ਕਿਵੇਂ ਕਰੀਏ, ਇਹ ਤਾਂ ਆਪਣੇ ਸੋਮਾ ਅੰਮ੍ਰਿਤਸਰ ਸਾਹਿਬ ਤੋਂ ਸਰੋਵਰ ਦੇ ਵਿੱਚੋਂ ਚੂੜੀਆਂ ਭਰ ਕੇ ਫਿਰ ਦੁਬਾਰਾ ਅਮਰ ਹੋ ਜਾਂਦੇ ਨੇ, ਅਸੀਂ ਇਹਨਾਂ ਨੂੰ ਖਤਮ ਨਹੀਂ ਕਰ ਸਕਦੇ। ਇਸ ਪ੍ਰਕਾਰ ਉਹਨਾਂ ਖਾਲਸੇ ਦੀ ਉਤਪੱਤੀ, ਖਾਲਸਾ ਰਾਜ ਸਥਾਪਿਤ ਕਰਨਾ, ਆਈਆਂ ਬਿਪਤਾਵਾਂ, ਵੱਡੇ ਘੱਲੂਘਾਰਾ, ਛੋਟਾ ਘੱਲੂਘਾਰਾ, ਭਾਈ ਮਨੀ ਸਿੰਘ ਜੀਆਂ ਦੀ ਸ਼ਹਾਦਤ ਉਪਰੰਤ ਫਿਰ ਛੋਟਾ ਘੱਲੂਘਾਰਾ, ਫਿਰ ਵੱਡਾ ਘੱਲੂਘਾਰਾ, ਇਸ ਪ੍ਰਕਾਰ ਜਿਵੇਂ ਜਿਵੇਂ ਵਿੱਚ ਅੰਕਿਤ ਹੋਇਆ, ਸਾਖੀਆਂ ਚੱਲੀਆਂ। ਯਾਨੀ ਕਿ ਕਿਹਾ ਜਾ ਸਕਦਾ ਕਿ ਪ੍ਰਾਚੀਨ ਪੰਥ ਪ੍ਰਕਾਸ਼ ਸੀ ਜੋ ਰਤਨ ਸਿੰਘ ਪੰਗੂ ਜੀ ਨੇ ਮੁੱਖਕ ਧਾਰਨ ਕੀਤੀ ਹੈ, ਮੁੱਖਕ ਦੇ ਰੂਪ ਦੇ ਵਿੱਚ ਉਹਨਾਂ ਨੇ ਗ੍ਰਹਿਣ ਕੀਤਾ, ਉਹਨੂੰ ਲਿਖਤੀ ਰੂਪ ਦਿੱਤਾ? ਹਾਂ ਇੱਦਾਂ ਜੋ ਵੀ ਉਹਨਾਂ ਨੇ ਸਰਵਣ ਕੀਤਾ ਅਤੇ ਉਹਨਾਂ ਨੇ ਉਹਦੇ ਵਿੱਚ ਅੰਕਿਤ ਭਾਈ ਰਤਨ ਸਿੰਘ ਜੀ ਪੰਗੂ ਉਸ ਪ੍ਰਕਾਰ ਕਰਦੇ ਗਏ। ਭਾਈ ਸਾਹਿਬ ਜਦੋਂ ਅਸੀਂ ਰਤਨ ਸਿੰਘ ਪੰਗੂ ਜੀਵਨ ਵੱਲ ਵੇਖਦੇ ਹਾਂ, ਕਿਤੇ ਨਾ ਕਿਤੇ ਉਹ ਸਮਾਂ ਹੈ ਸ਼ਹਾਦਤਾਂ ਦਾ ਦੌਰ ਵੀ ਕਿਤੇ ਨਾ ਕਿਤੇ ਚੱਲਦਾ, ਪੰਥ 'ਤੇ ਭੀੜਾਂ ਵੀ ਪੈਂਦੀਆਂ ਨੇ, ਕੀ ਉਸ ਪ੍ਰਸੰਗ ਨੂੰ ਵੀ ਰਤਨ ਸਿੰਘ ਪੰਗੂ ਜੀ ਨੇ ਲਿਖਿਆ ਬਾਖੂਬੀ ਢੰਗ ਨਾਲ? ਪੰਥ ਦੇ ਉੱਪਰ ਭੀੜਾਂ ਦਾ ਸਾਰਾ, ਹਾਂ ਉਹੀ ਤਾਂ ਜਦੋਂ 1716 ਤੋਂ ਬਾਅਦ ਦਾ ਆਪਣਾ ਆਰੰਭ ਕਰ ਲਈਏ,
ਕਿਉਂਕਿ ਕੁਝ ਅੱਖੀ ਵੇਖਿਆ ਲਿਖਿਆ ਤੇ ਕੁਝ ਮੁੱਖ ਗੁਰੂ ਦੇ ਵਿੱਚ ਸਰਵਣ ਕਰਕੇ ਉਹਨੂੰ ਲਿਖਣਾ ਲਿਖਤੀ ਰੂਪ ਦੇਣਾ ਉਹ ਵੱਖਰੀ ਗੱਲ ਹੈ ਜੀ। ਭਾਈ ਰਤਨ ਭਾਈ ਰਤਨ ਸਿੰਘ ਪੰਗੂ ਜੀਆਂ ਦਾ ਜਦੋਂ ਮੰਨ ਲਓ ਭਾਈ ਰਤਨ ਸਿੰਘ ਪੰਗੂ ਦਾ 8ਵੇਂ ਦਹਾਕੇ ਦੇ ਅੰਦਰ ਜਨਮ ਹੁੰਦਾ ਭਾਈ ਜੀਆਂ ਦਾ ਆਰੰਭਤਾ ਕਰਦੇ ਨੇ ਲਿਖਣ ਦੀ 1809 ਦੇ ਵਿੱਚ ਲਗਭਗ ਭਾਈ ਜੀਆਂ ਦੀ ਉਸ ਵਕਤ ਤੱਕ ਉਮਰ ਹੋ ਗਈ ਹੋਵੇਗੀ 27-28 ਸਾਲਾਂ ਦੀ ਜਾਂ 30 ਸਾਲਾਂ ਦੀ ਆਪਾਂ ਲਗਭਗ ਇਹ ਸ਼ਬਦ ਵਰਤ ਲਈਏ ਭਾਈ ਸਾਹਿਬ ਜੀ ਦੀ ਜਿਸ ਵਕਤ ਇਹਨਾਂ ਨੇ ਆਰੰਭਤਾ ਕੀਤੀ ਹੋਵੇਗੀ ਲਿਖਣ ਦੀ 29-30 ਸਾਲਾਂ ਦੀ ਇਹਨਾਂ ਦੀ ਉਮਰ ਸੀ ਜੀ। ਖਾਲਸਾ ਰਾਜ ਦੇ ਉੱਪਰ ਜਿੰਨੀਆਂ ਵੀ ਵਿਪਤਾਵਾਂ ਦਾ ਸਮਾਂ ਸੀ ਵੈਸੇ ਤਾਂ ਖਾਲਸਾ ਦੇ ਉੱਪਰ ਭਾਈ ਜੀ ਤਾਂ ਵਾਰ ਵਾਰ ਇਹ ਗੱਲ ਲਿਖਦੇ ਨੇ ਬਈ ਜਿਵੇਂ ਇੱਕ ਪੰਕਤੀ ਆਉਂਦੀ ਵੀ ਜਾਤ ਪਾਤ ਸਿੰਘਣ ਕੀ ਦੰਗਾ ਦੰਗਾ ਹੀ ਨੂੰ ਗੁਰਤੇ ਮੰਗਾ ਵਿਪਤਾਵਾਂ ਤਾਂ ਦੌਰ ਤਾਂ ਹਮੇਸ਼ਾ ਖਾਲਸੇ 'ਤੇ ਰਿਹਾ ਵੀ ਉਹ ਭੀੜਾਂ ਵਾਂ ਉਸ ਵਕਤ ਵੀ ਆਰੰਭਤਾ ਦੇ ਵਿੱਚ ਵੀ ਸਨ ਅਤੇ ਅੱਜ ਵੀ ਉਸੇ ਤਰ੍ਹਾਂ ਨੇ ਅਤੇ ਇੱਕ ਜਿਵੇਂ ਤੁਸੀਂ ਵੀ ਸੁਣਿਆ ਹੋਵੇਗਾ ਜਿਵੇਂ ਆਪਾਂ ਭਾਈ ਗੁਰਦਾਸ ਜੀਆਂ ਦੀ ਇੱਕ ਪੰਕਤੀ ਪੜ੍ਹ ਲਿਆ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ ਜਦੋਂ ਮਹਾਰਾਜ ਆਉਂਦੇ ਨੇ ਸੁਮੇਰ ਪਰਬਤ ਉੱਥੇ ਗੱਲਬਾਤ ਚੱਲਦੀ ਹੈ ਸਿੱਧ ਉਸ ਵਕਤ ਬੜੇ ਹੈਰਾਨ ਹੋਏ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਲਿਆਕਤ ਨੂੰ ਸੁਣ ਕੇ ਉਹਨਾਂ ਆਖਿਆ ਵੀ ਕਿਵੇਂ ਨਾ ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣੇ ਪੰਥ ਵਿੱਚ ਕਰ ਲਈਏ ਸਿੱਧੀ ਮਣਿਆ ਵਿਚਾਰਿਆ ਉਹਨਾਂ ਨੇ ਆਪਣੇ ਮਨ ਦੇ ਅੰਦਰ ਵਿਚਾਰਿਆ ਵੀ ਕਿਵੇਂ ਦਰਸ਼ਨ ਇਹ ਲੇਵਾ ਬਾਲ ਇਹਨੂੰ ਆਪਾਂ ਬਾਲੇ ਨੂੰ ਆਪਾਂ ਇਸ ਬਾਲਕ ਨੂੰ ਆਪਾਂ ਆਪਣੇ ਪੰਥ ਵਿੱਚ ਕਿਵੇਂ ਕਰੀਏ ਪਹਿਲੀ ਗੱਲ ਪੰਥ ਨੂੰ ਲੇਵਾ ਤਾਂ ਪਹਿਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪੰਥ ਦੇ ਉੱਪਰ ਜਿਹੜੀਆਂ ਗੱਲਾਂ ਜਾਂ ਅਜੋਕੇ ਸਮੇਂ ਦੀ ਆਪਾਂ ਪੰਥ ਵਿਰੋਧੀ ਤਾਕਤਾਂ ਦੀ ਗੱਲ ਕਰੀਏ ਵੀ ਪੰਥ ਨੂੰ ਰਲਾ ਰਹੀਆਂ ਨੇ ਰਲਾਵਾ ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਹੀ ਉਹਨਾਂ ਨੇ ਆਰੰਭਤਾ ਕਰ ਲਈ ਆਰੰਭਤਾ ਕਰ ਲਈ ਸੀ ਵੀ ਸਤਿਗੁਰੂ ਜੀ ਨੂੰ ਕਿਵੇਂ ਰਲਾ ਲਈਏ ਤਾਂ ਸਤਿਗੁਰੂ ਮਹਾਰਾਜ ਜੀ ਨੇ ਆਪਣਾ ਜਿਹੜਾ ਪੰਥ ਚਲਾਇਆ ਉਹ ਭਾਈ ਜੀਆਂ ਨੇ ਉਹ ਸਾਰੀਆਂ ਗੱਲਾਂ ਦਾ ਜ਼ਿਕਰ ਸ਼ਹਾਦਤਾਂ ਦਾ ਖਾਸ ਤੌਰ 'ਤੇ ਭਾਈ ਜੀਆਂ ਨੇ ਇਸ ਗ੍ਰੰਥ ਦੇ ਅੰਦਰ ਇਹਨਾਂ ਨੇ ਭਾਈ ਰਤਨ ਸਿੰਘ ਪੰਗੂ ਜੀਆਂ ਨੇ ਜ਼ਿਕਰ ਕੀਤਾ ਭਾਈ ਤਾਂ ਫਿਰ ਇਹ ਇਹਨਾਂ ਦੀ ਇੱਕ ਗੱਲ ਹੋਰ ਵੀ ਬੜੀ ਵਿਸ਼ੇਸ਼ਤਾ ਵਿੱਚ ਉਹ ਪੜ੍ਹਦਿਆਂ ਜਿਵੇਂ ਆਉਂਦੀ ਜਿਵੇਂ ਕੋਈ ਆਪਾਂ ਕਿਸੇ ਦਾ ਨਾਵਲ ਕੋਈ ਪੜ੍ਹਦੇ ਹਾਂ ਜਾਂ ਕੋਈ ਹੋਰ ਘਟਨਾਵਾਂ ਪੜ੍ਹਦੇ ਹਾਂ ਆਪਣੇ ਜਿਹੜੇ ਸਰੋਤਾ ਜਾਂਦੇ ਜਾਂ ਜਿਹੜੇ ਪੜ੍ਹ ਰਹੇ ਨੇ ਉਹਨੂੰ ਭਾਈ ਜੀ ਕਦੇ ਜਿਵੇਂ ਇਹ ਨਹੀਂ ਲੱਗਦਾ ਜਿਵੇਂ ਕੋਈ ਬੋਰ ਕਰਦੇ ਉਹਨੂੰ ਕਿਤੇ ਕਿਤੇ ਹਾਲਾਂਕਿ ਗੱਲ ਚੱਲਦੀ ਹੋਵੇਗੀ ਜੰਗ ਯੁੱਧ ਦੀ ਕਿਤੇ ਨਾ ਕਿਤੇ ਵਿੱਚ ਹਾਸ ਰਾਸ ਦੀ ਵੀ ਨਾਲ ਜਿਵੇਂ ਉਹ ਜਿਹੜੀ ਕਿ ਭਾਈ ਸਾਹਿਬ ਦੀ ਖੂਬੀ ਹੈ ਭਾਈ ਸਾਹਿਬ ਦੀ ਖੂਬੀ ਹੈ ਇੱਕ ਤਾਂ ਮੈਂ ਦਰਸ਼ਨ ਕਰਵਾਉਂਦਾ ਇਤਿਹਾਸ ਦੇ ਵਿੱਚੋਂ ਭਾਈ ਤਾਰਾ ਸਿੰਘ ਮਾਂ ਦੇ ਉੱਪਰ ਹਮਲਾ ਹੋਇਆ ਅਤੇ ਤਕੀ ਖਾਂ ਅਤੇ ਮੋਮਨ ਖਾਂ ਚੜ੍ਹ ਕੇ ਉਹਨਾਂ ਦੇ ਉੱਪਰ ਭਾਈ ਜੀਆਂ ਦੇ ਉੱਪਰ ਹਮਲਾ ਕਰਨ ਵਾਸਤੇ ਚੜ੍ਹ ਕੇ ਆਏ ਤਕੀ ਖਾਂ ਨੇ ਆਪਣੇ ਸਾਰੇ ਸਰੀਰ ਦੇ ਉੱਪਰ ਸੰਜੋਅ ਪਹਿਨਿਆ ਹੋਇਆ ਹੈ ਭਾਈ ਤਾਰਾ ਸਿੰਘ ਮਾਂ ਨੂੰ ਵੀ ਵਿੱਚੋਂ ਸਿੰਘਾਂ ਨੇ ਕਿਹਾ ਵੀ ਤੁਸੀਂ ਚਲੇ ਜਾਓ ਮੌਕਾ ਸੰਭਾਲ ਲਓ ਇੱਕ ਮੌਕੇ ਤੁਸੀਂ ਚਲੇ ਜਾਓ ਵਿੱਚੋਂ ਛੱਡ ਕੇ ਤੁਸੀਂ ਕੱਲ੍ਹ ਆਪਣਾ ਦੋ ਘੜੇ ਹਾਂ ਜਾਣਕਾ ਕਾਸ ਤੋਂ ਗਵਾਉਂਦੇ ਹਾਂ ਢਾਈ ਸਿਆਣੇ ਕਹਿੰਦੇ ਨੇ ਲੜਾਈ ਦੇ ਤਾਂ ਢਾਈ ਫੱਟ ਹੀ ਹੁੰਦੇ ਨੇ ਤੁਸੀਂ ਥੋੜ੍ਹਾ ਜਿਹਾ ਆਪਣਾ ਸਮਾਂ ਵਿਚਾਰ ਕੇ ਤੁਸੀਂ ਇੱਥੋਂ ਚਲੇ ਜਾਓ ਭਾਈ ਜੀ ਕਹਿੰਦੇ ਨਹੀਂ ਮੈਂ ਲੜਾਂਗਾ ਭਾਈ ਤਾਰਾ ਸਿੰਘ ਮਾਂ ਲੜਦੇ ਨੇ ਲੜੇ ਸਾਹਮਣੇ ਆਇਆ ਤੱਕੀ ਖਾਂ ਤੱਕੀ ਖਾਂ ਨੇ ਆਪਣਾ ਸਾਰਾ ਸੰਜੋਗ ਪਿੰਡੇ ਨੂੰ ਲੋਹੇ ਨਾਲ ਢੱਕਿਆ ਹੋਇਆ ਉਹਨੂੰ ਐ ਵੀ ਮੈਨੂੰ ਕੋਈ ਮਾਰ ਨਹੀਂ ਸਕਦਾ ਹੁਣ ਇਸ ਟਾਈਮ ਹੁਣ ਭਾਈ ਤਾਰਾ ਸਿੰਘ ਮਾਂ ਉਹਨਾਂ ਨੇ ਵੀ ਵੇਖ ਲਿਆ ਵੀ ਇਹਦੇ ਉੱਪਰ ਮੈਂ ਵਾਰ ਕਿੱਥੇ ਕਰਾਂਗਾ ਇਕੱਲਾ ਉਹਨਾਂ ਨੂੰ ਉਹਦਾ ਮੂੰਹ ਇਕੱਲਾ ਖਾਲੀ ਦੱਸਿਆ ਵੀ ਹਾਂ ਜਿੱਥੋਂ ਬੋਲ ਰਿਹਾ ਵੀ ਇੰਨਾ ਕੁ ਥਾਂ ਉਹਨੇ ਬੋਲਣਾ ਸ਼ੁਰੂ ਕੀਤਾ ਭਾਈ ਤਾਰਾ ਸਿੰਘ ਮਾਂ ਦੇ ਕੋਲ ਨੇਜਾ ਸੀ ਨੇਜਾ ਉਹਦੇ ਮੂੰਹ ਦੇ ਵਿੱਚ ਲੰਘਾ ਦਿੱਤਾ ਪਿਛਾ ਖਿੱਚਿਆ ਉਹਦੇ ਮੂੰਹ ਦੇ ਵਿੱਚੋਂ ਇਹ ਭਾਈ ਰਤਨ ਸਿੰਘ ਪੰਗੂ ਲਿਖ ਰਹੇ ਨੇ ਜਦੋਂ ਪਿਛਾ ਖਿੱਚਿਆ ਉਹਦੇ ਮੂੰਹ ਦੇ ਵਿੱਚੋਂ ਲਹੂ ਦੁਬਾਰਾ ਉਸ ਲਹੂ 'ਚ ਫੁਹਾਰਾਂ 'ਚ ਛਿੜ ਪਈਆਂ ਉਹਨੇ ਮੂੰਹ ਪਿਛਾ ਨੂੰ ਕੀਤਾ ਅਤੇ ਪਿੱਛੇ ਮੋਮਨ ਖਾਂ ਨੇ ਵੇਖਿਆ ਅਤੇ ਮੋਮਨ ਖਾਂ ਲੱਗਾ ਕਹਿਣ ਤੱਕੀ ਖਾਂ ਵੀ ਆਪਣਾ ਪਾਣ ਚਬਾ ਰਿਹਾ ਹੈ ਅਤੇ ਅੱਗੋਂ ਤੱਕੀ ਖਾਂ ਦਾ ਉੱਤਰ ਸੀ ਹਾਂ ਹਾਂ ਪਾਣ ਅਗਾਂ ਤਾਰਾ ਸਿੰਘ ਵਾਂ ਪਾਣ ਵੰਡ ਰਿਹਾ ਤੂੰ ਵੀ ਅਗਾਂ ਹੋ ਕੇ ਲੈ ਲੈ ਇਸ ਪ੍ਰਕਾਰ ਦੇ ਜਿਵੇਂ ਗੱਲਾਂ ਨੇ ਹਾਂ ਨਾਲ ਨਾਲ ਉਹ ਵਿੱਚੋਂ ਇਸ ਗੱਲ ਨੂੰ ਆਪਣੀ ਗੱਲ ਨੂੰ ਕੰਟੀਨਿਊ ਵੀ ਇਸੇ ਤਰ੍ਹਾਂ ਰੱਖਦੇ ਨੇ ਤੱਕੀ ਖਾਂ ਨੇ ਕਿਹਾ ਮੋਮਨ ਖਾਂ ਨੂੰ ਹਾਂ ਵੰਡ ਰਹੇ ਨੇ ਮੈਂ ਵੀ ਪਾਣ ਖਾ ਰਿਹਾ ਮੈਨੂੰ ਤਾਰਾ ਸਿੰਘ ਵਾਂ ਨੇ ਪਾਣ ਖਾਣ ਵਾਸਤੇ ਦਿੱਤੀ ਹੈ ਅਗਾਂ ਤੂੰ ਵੀ ਵਿੱਚੋਂ ਆਪਣਾ ਹਿੱਸਾ ਤੂੰ ਵੀ ਲੈ ਲੈ ਇਸ ਪ੍ਰਕਾਰ ਦੇ ਨਾਲ ਉਹ ਸ਼ਹਾਦਤ ਵੀ ਗੱਲ ਜ਼ਿਕਰ ਲੜਾਈ ਦਾ ਕਰ ਰਹੇ ਨੇ ਵੀਰਸ ਦਾ ਕਿਤੇ ਨਾ ਕਿਤੇ ਬਹਾਦਰੀ ਦਾ ਵੀ ਸੰਕੇਤ ਦੇ ਦਿੱਤਾ ਤਾਰਾ ਸਿੰਘ ਵਾਂ ਦਾ ਕਿਸ ਤਰੀਕੇ ਨਾਲ ਮਾਰਿਆ ਅਤੇ ਕਿਵੇਂ ਅੱਗੋਂ ਦੁਸ਼ਮਣ ਵੀ ਕਹਿ ਰਹੇ ਆ ਆਪਣੇ ਸਾਥੀ ਨੂੰ ਵੀ ਕਹਿ ਰਿਹਾ ਅਤੇ ਭਾਈ ਜੀਆਂ ਦੀ ਵੀਰਤਾ ਵੀ ਉਹਨਾਂ ਨੇ ਉੱਥੇ ਨਾਲ ਨਾਲ ਜ਼ਿਕਰ ਕਰਦੇ ਨੇ ਇਹ ਭਾਈ ਤਾਂ ਆਪਣਾ ਰਤਨ ਸਿੰਘ ਪੰਗੂ ਜੀਆਂ ਦੀ ਜਿਹੜੀ ਵਿੱਚ ਖਾਸੀਅਤ ਫਿਰ ਮੈਂ ਜਿਵੇਂ ਪਹਿਲਾਂ ਵੀ ਪਿਛਲੇ ਐਪੀਸੋਡ ਵਿੱਚ ਵੀ ਇੱਕ ਤੁਹਾਨੂੰ ਇਸ਼ਾਰਾ ਮਾਤਰ ਵਿੱਚ ਜਿਵੇਂ ਗੱਲ ਕੀਤੀ ਸੀ ਭਾਈ ਰਤਨ ਸਿੰਘ ਪੰਗੂ ਜੀ ਕੋਈ ਮੰਨ ਲਓ ਤੁਸੀਂ ਕਾਰਜ ਕੀਤਾ ਤੁਸੀਂ ਮੰਨ ਲਓ ਅਗਲੇ ਸਟੈਪ ਵਿੱਚ ਤੁਸੀਂ ਸੋਚਿਆ ਮੈਂ ਲੇਖਕ ਬਣਾਂਗਾ ਤੁਸੀਂ ਪੂਰੀ ਮੁਕੰਮਲ ਤਿਆਰੀ ਕਰੋਗੇ ਮੁੜ ਤੋਂ ਤਿਆਰੀ ਤੁਸੀਂ ਕਰੋਗੇ ਉਹਦੇ ਵਾਸਤੇ ਬਕਾਇਦਾ ਜਿੰਨੀਆਂ ਵੀ ਤੁਸੀਂ ਸਬਜੈਕਟ ਨੇ ਉਹਨਾਂ ਸੰਬੰਧੀ ਤੁਸੀਂ ਇਹਨਾਂ ਦੇ ਚਿੱਤ ਵਿੱਚ ਐਸਾ ਵਿਚਾਰ ਨਹੀਂ ਸੀ ਭਾਈ ਜੀਆਂ ਦੇ ਜਦੋਂ ਦੋਵਾਂ ਆਪਾਂ ਬੇਸ਼ੱਕ ਦੋਵੇਂ ਸਮਕਾਲੀ ਨੇ ਭਾਈ ਸੰਤੋਖ ਸਿੰਘ ਜੀ ਭਾਈ ਰਤਨ ਸਿੰਘ ਪੰਗੂ ਜਦੋਂ ਉਹਨਾਂ ਦਾ ਬੇਸ਼ੱਕ ਆਪਾਂ
ਟਾਕਰਾ ਕਰੀਏ, ਬ੍ਰਿਜ ਭਾਸ਼ਾ ਟਾਕਰੇ ਕਰੇ, ਇਹਨਾਂ ਦੀ ਤਾਂ ਬੋਲੀ ਬੜੀ ਸਰਲ ਹੈ। ਯਾਨੀ ਕਿ ਕਹਿ ਸਕਦੇ ਹਾਂ ਰਤਨ ਸਿੰਘ ਭੰਗੂ ਜੀ ਨੇ ਜੋ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ, ਇਹ ਆਮ ਪ੍ਰਚਲਿਤ ਬੋਲੀ ਲਿਖੀ ਆਮ ਪ੍ਰਚਲਿਤ ਬੋਲੀ ਦੇ ਵਿੱਚ ਹਰ ਇੱਕ ਦੇ ਜ਼ਹਿਨ ਵਿੱਚ ਆਸਾਨੀ ਨਾਲ ਸਮਝ ਆ ਸਕੇ। ਜੀ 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 ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਬੜੇ ਸੋਹਣੇ ਢੰਗ ਦੇ ਨਾਲ ਇੱਕ ਅਦੁੱਤੀ ਕਹਿ ਸਕਦਾ ਮੈਂ ਇੱਕ ਨਵੇਕਲਾ ਜਿਹੜਾ ਸਾਡਾ ਪੰਥ ਦਾ ਸਰਮਾਇਆ ਜਾਂ ਜਿਹੜਾ ਸਾਡਾ ਵਿਰਾਸਤੀ ਗ੍ਰੰਥ ਹੈ ਪ੍ਰਾਚੀਨ ਪੰਥ ਪ੍ਰਕਾਸ਼, ਤੁਸੀਂ ਉਹਦੇ ਬਾਰੇ ਬੜੀ ਡੂੰਘੀ ਨਜ਼ਰ ਦੇ ਨਾਲ ਸਾਨੂੰ ਵੀ ਨਜ਼ਰ ਮਿਲਵਾਈ ਹੈ, ਸਾਨੂੰ ਚਾਨਣਾ ਪਵਾਇਆ, ਸਾਨੂੰ ਦੱਸਿਆ ਸਾਡੀ ਆਪਣੀ ਅਮੀਰ ਵਿਰਾਸਤ ਜਾਣੂ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਵੀ ਧੰਨਵਾਦ। ਅੱਜ ਪ੍ਰੋਗਰਾਮ ਇੱਥੇ ਸਮਾਪਤ ਹੁੰਦਾ, ਸਾਨੂੰ ਬੜੀ ਆਸ ਹੈ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਹੀ ਆਨੰਦਮਈ ਲੱਗਿਆ ਹੋਵੇਗਾ, ਕਿਉਂਕਿ ਸਾਡੀ ਵਿਰਾਸਤ ਹੈ, ਸਾਡਾ ਅਮੀਰ ਵਿਰਸਾ ਹੈ ਪ੍ਰਾਚੀਨ ਪੰਥ ਪ੍ਰਕਾਸ਼ ਇਤਿਹਾਸਕ ਪੰਨਿਆਂ ਦੇ ਰੂਬਰੂ। ਇਸ ਪ੍ਰੋਗਰਾਮ ਦੀ ਇਹੀ ਕੋਸ਼ਿਸ਼ ਸੀ ਕਿ ਅਸੀਂ ਆਪਣੇ ਅਮੀਰ ਵਿਰਾਸਤ ਨਾਲ ਜੁੜ ਸਕੀਏ, ਜੋ ਸਾਡੇ ਇਤਿਹਾਸਕ ਤੱਥ ਨੇ ਅਸੀਂ ਉਹਨਾਂ ਬਾਰੇ ਜਾਣ ਸਕੀਏ ਕਿ ਸਾਡੇ ਵਿਦਵਾਨਾਂ ਨੇ ਕਿਵੇਂ ਕਲਮਾਂ ਚਲਾਈਆਂ, ਕਿੰਨੀ ਮੁਸ਼ਕਲ ਨਾਲ ਕਲਮਾਂ ਚਲਾਈਆਂ, ਅਤੇ ਸਾਡੇ ਇਤਿਹਾਸ ਨੂੰ ਗੁਰੂ ਸਿਧਾਂਤਾਂ ਨੂੰ ਕਿਵੇਂ ਜਿਉਂਦਾ ਰੱਖਿਆ ਉਹਨਾਂ ਨੇ ਆਪਣੇ ਇਤਿਹਾਸ ਵਿੱਚ, ਅਤੇ ਸਾਡਾ ਵਡਮੁੱਲਾ ਫਰਜ਼ ਬਣਦਾ ਅਸੀਂ ਉਹਨਾਂ ਇਤਿਹਾਸਕ ਗ੍ਰੰਥਾਂ ਦੇ ਦਰਸ਼ਨ ਕਰਕੇ, ਉਹਨਾਂ ਵਿੱਚੋਂ ਪੜ੍ਹ ਕੇ ਆਪਣੇ ਜ਼ਹਿਨ ਵਿੱਚ ਪਾਲ ਕੇ ਅਸੀਂ ਇਸ ਇਤਿਹਾਸ ਨੂੰ ਜਿੰਦਾ ਰੱਖੀਏ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹੁਣ ਮੁਲਾਕਾਤ ਹੋਵੇਗੀ ਅਗਲੇ ਐਪੀਸੋਡ 'ਚ, ਅਤੇ ਗੱਲ ਕਰਾਂਗੇ ਇੱਕ ਨਵੇਕਲੇ ਗ੍ਰੰਥ ਦੀ, ਇੱਕ ਨਵੇਂ ਵਿਦਵਾਨ ਦੀ। ਤਦ ਤੱਕ ਅਸੀਂ ਆਪ ਸਾਰਿਆਂ ਤੋਂ ਖਿਮਤ 'ਤੇ ਜਾ ਚੱਕਾਂ। ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।